रिजल्ट ठीक है। बोल के बना चलो मैं ठीक है भाई आज अपना 135 की गाड़ी बना रहे हैं। हाँ जी बाकी पूरे अच्छा एक 2000 की आ गई तो आदत तो भी है ठीक है नहीं वो कल काम किया काम बैठ मैं करा के मैं भेज देना मैं क्या 2000 की आ गया मैं पूछना 2000 की आ गया
ਧੋਬੀ ਨੇ ਭਾਈ ਧੋਬੀ ਨੂੰ ਮੈਂ ਕਰਾਇਆ ਸੀ। ਮੈਂ ਯਾਰ ਬੰਦਾ ਕਰਾਇਆ ਸੀ 2000 ਰੁਪਏ ਭਾਈ ਕੰਮ ਕੀਤਾ ਸੀ ਕੱਲ੍ਹ ਉਹਦਾ। ਉਹ ਕਹਿੰਦੇ ਭਾਈ ਮੇਰੇ ਕੋਲ ਜਾਇਜ਼ ਕਰ ਮੈਂ ਮੇਰੇ ਜਾਇਜ਼ ਭੇਜ ਦੇ ਯਾਰ ਪਤਾ ਲੱਗ ਜਾਵੇ ਆਇਆ ਕਿ ਨਹੀਂ ਆਇਆ। ਆਪਾਂ ਠੀਕ ਪਤਾ यार ये बिल हो गया है नहीं है ना भाई गल कर यार आने बंदा बना के खेल के मतलब जाके दुआ कर नहीं भाई पकड़े पानी आने कौन जैसा है नहीं
ਇਹ ਆ ਗਿਆ ਪਤਾ ਨਹੀਂ ਲੱਗਿਆ ਵਾ ਬਾਦੋਂ ਬੰਦਾ ਕਿੱਦਾਂ ਦੇ ਰਿਹਾ ਬੰਦਾ ਕਿ ਮਾਰ ਪਾਣੇ ਜਾ ਉਹ ਬੈਠ ਕੇ ਦੇਣਾ ਰਾਤ ਕੀ ਨਾ ਤੇਰਾ ਹੈ ਨਾ ਕੀ ਨਾ ਮੇਰਾ ਸ਼ਫੀਕ ਆ ਸ਼ਫੀਕ ਹਾਂ ਉਹ ਕਿਹੜੇ ਰੋਡ ਤੇ ਉਹ ਜਾਂਗੀ ਮੋੜ ਦਾ ਪਤਾ ਨਹੀਂ ਮੋੜਦਾ ਪਤਾ ਨਾ ਉਹਦੇ ਨਾਲ ਜਿਹੜਾ ਸੂਆ ਜਾਂਦਾ ਇਹ ਸੂਏ ਤੇ ਆ ਇੱਥੇ ਜੋੜੀਆਂ ਦੀ ਵੱਡੀ ਦੁਕਾਨ ਹੈ ਬੈਟਰੀਆਂ ਦੀ ਆ ਬਾਹਰ ਇਹ ਬੱਸਾਂ ਆਇਆ ਉਹ
ਜੋ ਕਹਿੰਦਾ ਕਰੇ ਕਿ ਖਾਂਦੇ ਨਾਲਾ ਬੰਦਾ ਲੈ ਕੇ ਤੇ ਚੱਲ ਪੁੱਛਿਆ ਕਿ ਲੈ ਕੇ ਨਹੀਂ ਗਏ ਕਹਿੰਦੇ ਲੈ ਕੇ ਨਹੀਂ ਗਏ ਨੀਲਾ ਜਿਹਾ ਸੂਟ ਆ ਨੀਲਾ ਜਿਹਾ परिवार में भी आ रही है नवी है तेरा पाइंडा क्या करता है नवी गाड़ी के रख दसी उन्होंने जिन्हें बस इदा ही करी उन्होंने देख नवी लै ली करवाई भी है पहली बार कुछ सोचना नहीं Alah, bos, alah. Ano kaya naman? Ha? मतलब कितने हैं? तो आने का काम, अजय बड़ा काम कर रहा है।